रहे हो, ले मैं गुन देनी हूं, बना देनी मैं रोटी। रहन देनी, मैं आपे गुन के बना लेनी हूं, ना तू जल्दी थले उतरदी ते ना राधिका थले उतरदी है, मैं आपे बना लांगी। तेरे पता ते है मैंने 9 बजे भूख लग जांदी है, 10 बज चले हैं, ना वो थले उतरी ना तू उतरी है, हुण मेरे कोल हाथ है, मैं ते बना के खावांगी ही ना। मम्मी एडे विच ना साडे तो उहनां दा कोई कसूर नहीं है, कसूर तुहाडे छोटे मुंडे दा है, रोज रात नूं मूत पी के आ जांदा, इन्ने ड्रामे करदा है, ना सानूं सौण दिंदा ते ना आप सौंदा है, सारी रात उहदी जान खाई रखदा है, दस्सो फिर असीं की करिए। मैं समझी नहीं की मतलब है तेरा। मम्मी शराबा पी आंदा है, फिर रात नूं आके उहदे नाल करदा कुटमार, उस बेचारे दा की कसूर है। मम्मी मैनूं रात तां इही समझ नहीं आंदी कि मैं राधिका नूं छड़ान जावां कि इहनां नूं रोकां, इहनां नूं तां इन्ना गुस्सा चढ़ गया सी, कहिंदे सी अज मैं इत्थे 2-3 ला ही देणियां ने, जे आपस दोनों भरा लड़ पे तुसी कहना मैं कि दोनों ने लड़ा दिता, मैं बहुत ज्यादा तंग करके रखा है इन्हें राधिका नूं। हाय रब्बा केहो जी मेरी किस्मत है, एहो जे शराबी जिहा जम लिया, मेरी ते किस्मत ही खराब है। मम्मी जे तुहाडी किस्मत माड़ी है ते उहदा बेचारे दा की कसूर है? मम्मी उहदे तां कसूर मुक्के ते ही रखदा ना, जे असीं रात नूं छड़ान जाइए ते मैनूं डर लगदा कितें भरा भरा लड़ ना पैण, जे ना जाइए ते राधिका सोचे कि मेरी जठानी मैनूं बचाण नहीं आउंदी, दसो करिए ते करिए की असीं इहदा। ਇਹਨੂੰ ਤਾਂ ਨਾ ਮੈਂ ਸ਼ਰਾਬੀ ਜੇ ਨੂੰ ਅਕਲ ਸਿਖਾਨੀ ਆ, ਤੂੰ ਜਾ ਜਰਾ ਆਪਣੀ ਦਰਾਣੀ ਨੂੰ ਫੜ ਕੇ ਲਿਆ, ਉਹਦੇ ਕਿਤੇ ਸੱਟ ਪੇੜ ਤਾਂ ਨਹੀਂ ਲੱਗੀ? ਮੰਮੀ ਮੇਰੇ ਕੋਲ ਨਹੀਂ ਰਹਿੰਦਾ ਰਾਧਿਕਾ ਨੂੰ ਬੁਲਾਉਣ ਵਾਸਤੇ, ਆਪੇ ਆ ਜਾਏਗੀ, ਉਹ ਜੀ ਲੜ ਜਾ ਹੱਲੇ ਵੀ ਪਿਆ ਹੋਇਆ ਹੈ ਉੱਥੇ, ਜੇ ਉਹਨੇ ਮੈਨੂੰ ਕੁਛ ਕਹਿ ਦਿੱਤਾ ਨਾ 2-3 ਉਹਦੇ ਕੋਲ ਸੁਣ ਮੁੱਕੇ ਮੈਂ ਛੱਡ ਦੇਣੇ ਨੇ ਉੱਥੇ। ਮੇਰੀ ਤੇ ਸਾਰੀ ਭੁੱਖ ਹੀ ਮਰ ਗਈ, ਮੈਨੂੰ ਤਾਂ ਟੈਨਸ਼ਨ ਹੋ ਜਾਂਦੀ ਵੀ ਉਹ ਕੁੜੀ ਦਾ ਕੋਈ ਸੱਟ ਪੇੜ ਨਾ ਲਾਤੀ ਹੋਵੇ। ਕੋਈ ਨਾ ਮੰਮੀ ਆ ਜਾਂਦੀ ਹੈ ਆਪੇ, ਤੁਸੀਂ ਅੰਦਰ ਬੈਠੋ ਮੈਂ ਰੋਟੀ ਬਣਾਉਂਦੀ ਹਾਂ। रात कितने लगी था नहीं, ठीक है तू? कोई ना राधिका, बोझ ना पा अपने दिमाग ते, जे किस्मत माड़ी होवे ना ते इदा दे गंदे जिल्लड़ घर वाले मिलते ने। चल कोई ना, जा अंदर बैठ जाके मैं रोटी बनानी तेरे वास्ते। हे रब्बा केहो जी गंदी ला देती है, इंदे पा कोई अकल दिमाग च। राधिका पुत तेरे लगी ता नहीं कितने सट, बह इत्थे बह, की गल की होई सी वैसे? वैसे दस मारिया क्यों है तेनू, गल की होई सी? मम्मी राती लेट आए ना ते बाहर खड़े सीगे होरन ते होरन मारदे रहे, मैं हो गई 5 मिंट लेट ते कुड़ी नूं सवांदी पई सी, ते थल्ले आके गेट खोलिया, पहला गली च 2 चपेड़ा मारिया मेरे, फिर उपर जाके, फिर रोटी लेट हो गई, मन्नत रोन लग गई, फिर मैनू मारन कुटन लग गए, बस यही कारण सीगा। मम्मी पहला तो शराब कदे कदे पींदे सी, हुण बिन नागा पीन लग गए, ते इहदा मतलब मैं बिन नागा ही कुट खाऊंगी। चल कोई गल नहीं पुत, मैं ना अपने आ जिल्लड़ जे मुंडे वालों ना तेरे कोलों माफी मंगदी हां, इहदा मैं हल ना कोई कढ़दी हां। ए जैसमीन, जैसमीन तू ऐदा कर, एदे कमरे च जा, 4 सूट एंदे ते 4 सूट ना न्याणियां दे लै के आ, ए ओदो तक मेरे को रहेगी जब तक इनू अकल नहीं आती। मम्मी वैसे ना मेरा एदे कमरे च जान ते दिल ता नहीं करदा पिया, जे तुसी कहंदे हो ते मैं चली जानी आ। राधिका मेरी गल सुन, जे शराबी जे मैनू कुछ बोलिया ना ते मैं ते 2 धर देनी है। भाभी तुसी चल जाओ कोई गल नहीं, सगो तुहाडे तो ते मम्मी तो ते डरदे ने, होर ते किसे दा डर ही नहीं हैगा इहनां नूं। ਭਾਬੀ ਤੁਸੀਂ ਤੁਸੀਂ ਸਾਡੇ ਕਮਰੇ 'ਚ ਕੀ ਕਰਦੇ ਪਏ ਹੋ, ਕੀ ਚਾਹੀਦਾ ਤੁਹਾਨੂੰ? ਉਹ ਸ਼ਰਾਬੀਆ ਜਿਹਾ, ਮੈਨੂੰ ਨਾ ਤੇਰੇ ਕਮਰੇ 'ਚ ਆਉਣ ਦਾ ਨਾ ਕੋਈ ਸ਼ੌਂਕ ਨਹੀਂ ਚੜਿਆ ਹੋਇਆ, ਆ ਜਿਹੜਾ ਤੂੰ ਕੁੜੀ ਦੀ ਜਾਨ ਖਾਧੀ ਪਈ ਨਾ ਉਹਦੇ ਕੱਪੜੇ ਲੈਣ ਆਈ ਆ, ਅੱਜ ਤੋਂ ਬਾਅਦ ਉਹ ਤੇਰੇ ਕਮਰੇ 'ਚ ਨਹੀਂ ਰਹੇਗੀ, ਮੰਮੀ ਨਾਲ ਰਹੇਗੀ। ਕੋਈ ਨਾ, ਮੰਮੀ ਨੂੰ ਤਾਂ ਆਪਦੇ ਕਮਰੇ 'ਚ ਵੀ ਕਿਉਂ ਰੱਖਣਾ, ਕੱਢ ਦੋ ਉਹਨੂੰ ਘਰੋਂ ਬਾਹਰ, ਹੈ ਨਹੀਂ ਉਹਦੀ ਕੋਈ ਲੋੜ ਸਾਨੂੰ। ਮੇਰੀ ਗੱਲ ਸੁਣ, ਜੇ ਤੈਨੂੰ ਨਹੀਂ ਲੋੜ ਹੈਗੀ ਨਾ ਕੁੜੀ ਦੀ, ਸਾਨੂੰ ਕੁੜੀ ਦੀ ਬਹੁਤ ਲੋੜ ਹੈ, ਕੁੜੀ ਨਾ ਸਾਊ ਜੀ ਹੈ ਜਿਹੜੇ ਤੇਰੇ ਛਿੱਤਰ ਖਾਈ ਜਾਂਦੀ ਹੈ, ਜੇ ਕੋਈ ਤੇਰੇ ਵਰਗੀ ਕਲੇਸ਼ ਨਹੀਂ ਆਈ ਹੁੰਦੀ ਨਾ, ਤੇਰੇ 2 ਕਸੁੰਨ ਮਾਰ ਕੇ ਤੇਰੀ ਅਕਲ ਆਈ ਹੁੰਦੀ ਨਾ ਟਿਕਾਣੀ।
ਅਲਮਾਰੀਆਂ ਦਰਵਾਜ਼ੇ ਬੰਦ ਕਰ ਲਈ ਹੱਥ ਪੈਰ ਹਿਲਾ ਕੇ ਟਾਈਮ ਨਹੀਂ ਹੈਗਾ ਮੇਰੇ ਕੋਲ ਚੱਲ ਕੋਈ ਗੱਲ ਨਹੀਂ ਕੁੜੇ ਤੇਲ ਨਾ ਛੱਡੀ ਸਭ ਕੁਛ ਠੀਕ ਹੋ ਜਾਏਗਾ ਘਬਰਾਈਦਾ ਨਹੀਂ ਹੁੰਦਾ ਰੱਖ ਲਓ ਉਹਨੂੰ ਆਪਦੇ ਕਮਰੇ 'ਚ ਉਹ ਪਤਾ ਕਹਿੰਦਾ ਪਿਆ ਇਹਨੂੰ ਘਰੋਂ ਕੱਢੋ ਇਹਦੀ ਕੋਈ ਲੋੜ ਨਹੀਂ ਹੈਗੀ ਉਹਨੂੰ ਮੰਮੀ ਮੈਂ ਤੇ ਕਹਿੰਦੀ ਹਾਂ ਜਿਹੜਾ ਤੁਸੀਂ ਕਹਿੰਦੇ ਪਰ ਇਹਨੂੰ ਆਪਣੇ ਕਮਰੇ 'ਚ ਰੱਖਣਾ ਮੈਂ ਤੇ ਕਹਿੰਦੀ ਕੱਢੋ ਉਹਨੂੰ ਘਰੋਂ ਬਾਹਰ ਉਹਨੇ ਨਹੀਂ ਸੁਧਰਨਾ ਕੋਈ ਗੱਲ ਨਹੀਂ ਜੇ ਇਹਨੇ ਨਹੀਂ ਸੂਤ ਹੋਣਾ ਨਾ ਤੇ ਇਹਨੂੰ ਮੈਂ ਸੂਤ ਕਰਦੀ ਹਾਂ ਮੇਰਾ ਨਾਮ ਵੀ ਬਲਵਿੰਦਰ ਕੌਰ ਹੈ ਇਹਨੂੰ ਨਹੀਂ ਪਤਾ ਮੈਂ ਇਹਦੀ ਮਾਂ ਵਾਂ ਤੁਸੀਂ ਬੈਠ ਕੇ ਮੈਂ ਇੱਕ ਕੰਮ ਜਾ ਕੇ ਆਈ ਰਾਧਿਕਾ ਸਾਫ ਤਾਂ ਹੋ ਗਈ ਆਪਣਾ ਹੈ ਬਸ ਘੁੱਟਣਾ ਹੀ ਰਹਿ ਗਿਆ ਤੂੰ ਇੱਦਾਂ ਕਰ ਮੈਂ ਨਾ ਹੁਣ ਘੋਟ ਦੀ ਆ ਤੂੰ ਮੱਕੀ ਦਾ ਆਟਾ ਗੁੱਲ ਲੈ ਠੀਕ ਹੈ ਠੀਕ ਹੈ ਠੀਕ ਹੈ ਕਿੱਥੇ ਚੱਲਾਂ ਵੇ ਇਸ ਵੇਲੇ ਤੂੰ ਰੋਜ਼ ਹੀ ਨਿਕਲ ਜਾਂਦਾ ਹੈ ਹਾਂ ਕੀ ਹੋ ਗਿਆ ਯਾਰ ਦੋਸਤ ਕੋ ਚੱਲਾਵਾਂ ਆ ਜਾਂਦਾ ਵਾਂ ਉਹ ਤਾਂ ਚੱਲ ਠੀਕ ਹੈ ਯਾਰ ਦੋਸਤ ਨੂੰ ਮਿਲਣ ਚੱਲਾਂ ਉਧਰੋਂ ਪੀ ਕੇ ਆਏਗਾ ਮੂਤ ਤੇ ਫਿਰ ਜਨਾਨੀ ਨੂੰ ਫੜ ਕੇ ਕੁੱਟੇਗਾ ਬਾਰਾ ਨਾ ਬਕਵਾਸ ਜੀ ਕਰੋ ਕਦੇ ਭਾਬੀ ਮਗਰ ਪਈ ਰਹਿੰਦੀ ਮੇਰੇ ਕਦੇ ਤੁਸੀਂ ਪਏ ਰਹਿੰਦੇ ਹੋ ਕੁੱਟਦਾ ਕੁੱਟਦਾ ਉਹਨੂੰ ਛਿੱਤਰ ਖਾਣ ਵਾਲੇ ਕੰਮ ਕਰੂਗੀ ਤੇ ਕੁੱਟੂੰਗਾ ਹੀ ਹਾਂਜੀ ਮੰਮੀ ਕਹਿੰਦਾ ਹੀ ਕੁਛ ਇਹਨੇ ਕੀ ਕਹਿਣਾ ਗੱਲ ਸੁਣ ਜਾਵੇ ਫਿਰ ਤੂੰ ਚਾਹੇ ਸ਼ਰਾਬਾਂ ਪੀਣ ਜਾ ਚਾਹੇ ਮੁੰਡਿਆਂ ਨਾਲ ਜਾ ਇੱਕ ਵਾਰੀ ਨਾ ਕਾਗਜ਼ ਪੜ ਜਾ ਫਿਰ ਰਾਤ ਨੂੰ ਤੈਨੂੰ ਦਿਖਣਾ ਬੰਦ ਹੋ ਜਾਂਦਾ ਜਿੱਥੇ ਵੀ ਜਾਣਾ ਇਹਨਾਂ ਨੂੰ ਪੜ ਕੇ ਜਾ जो मैं बहुत पहले करना सी ना मैं हुण कर दिता तुहाडे दो भरावां दे दो हिस्से बनदे सी ना वड्डे वाले नूं ओहदा हिस्सा देता बाकी जिहड़ा तेरा बनदा सी ना ओह मैं कुड़ी दे नाम कर दिता ਦੇਖ ਪੁੱਤ ਜੇ ਹੁਣ ਇਸ ਘਰ ਚ ਰਹਿਣਾ ਨਾ ਤਮੀਜ਼ ਨਾਲ ਰਹੀ ਤੇਰੇ ਪੱਲੇ ਨਾਲ ਕੁਛ ਨਹੀਂ ਰਿਹਾ ਤੇ ਜੇ ਕੁੜੀ ਨਾਲ ਉਨੀ ਕੀ ਕੀਤੀ ਤੇ ਚੱਕ ਕੇ ਹੁਣ ਤੈਨੂੰ ਸਿੱਧਾ ਬਾਹਰ ਸੱਟਾਂਗੇ ਕੀ ਹੋ ਗਿਆ ਤੈਨੂੰ ਬੋਂਗਾ ਬਣ ਕੇ ਖਲੋਗੇ ਜੇ ਪੀ ਲੈ ਜਾ ਕੇ ਯਾਰਾ ਦੋਸਤਾਂ ਨਾਲ ਮੂਤ ਹੁਣ ਜੈਸਮੀਨ ਨੇ ਕਿੱਥੇ ਲੰਘਣੀ ਏ ਹੁਣ ਤੇ ਖਾਲੀ ਹੋ ਕੇ ਬਹਿ ਗਏ ਐਲਾ ਫੜ ਰਾਧਿਕਾ ਆਪਣੀਆਂ ਮੈਨਾਂ ਮੰਮੀ ਤੁਸੀਂ ਆ ਕੀ ਕਰਦਾ ਜੋ ਤੇਰਾ ਬਣਦਾ ਸੀ ਨਾ ਤੈਨੂੰ ਦੇਤਾ ਜਦੋਂ ਆਪਣਾ ਸਿੱਕਾ ਖੋਟਾ ਹੋਵੇ ਨਾ ਤੇ ਕਿਸੇ ਦੇ ਧੀ ਪੁੱਤਰ ਨੂੰ ਮਾੜਾ ਨਹੀਂ ਕਹੀਦਾ ਮੰਮੀ ਪਰ ਜਿਹੜਾ ਤੁਸੀਂ ਅੱਜ ਕੰਮ ਕੀਤਾ ਹੈ ਨਾ ਇਹ ਕਿਸੇ ਕਿਸੇ ਸੱਸ ਦਾ ਐਡਾ ਵੱਡਾ ਜਿਗਰਾ ਹੁੰਦਾ ਹੈ